اللهم صل على محمد وعلى آل محمد. كما صليت على إبراهيم وعلى آل إبراهيم إنك حميد مجيد. اللهم بارك على محمد وعلى آل محمد. كما باركت على إبراهيم وعلى إنك حميد مجيد. أما بعد، فأعوذ بالله السميع العليم من الشيطان الرجيم. بسم الله الرحمن الرحيم. يومئذ لا تنفع الشفاعة إلا من أذن له الرحمن ورضي له قولا. حمد و ثنا دے لائق اللہ وحدہ لا شریک دی ذات پاک ہے، جو کہ کل کائنات دا پیدا کرنے والا، پالنے والا، سنبھالنے والا، لا تعداد انگن بے شمار بے حساب نعمتاں دے نال مالا مال کرنے والا، زندگی اور موت دا مالک، نفع اور نقصان دا مالک، یقیناً اس مالک حقیقی تو علاوہ کوئی بھی ایسی ہستی نہیں کہ جس سے قبضہ قدرت دے اندر تمام قسم دے امور ہون، اختیارات ہون، تصرفات ہون، ملکیت ہوئے، بلکہ فقط وہ اکیلی ہی ذات باری تعالیٰ ہے جو کہ ہر قسم دے کلی اختیارات دے مالک ہے اور عبادت و بندگی دے لائق ہے. درود و سلام امام الانبیاء تاجدار مدینہ نبی رحمت شفیع المرسلین امام الکل سید الاولین والآخرین سیدنا محمد الرسول اللہ
सल्लल्लाहु अलैहि व आलिहि वसल्लम दी जाते गिरामी थे इंतहाई काबिल गदर मुअज्जज सामईन हजरात जिस तरह के तुसा अहबाब नू इस बात का बाखूबी इलम है माहे रबीउल अव्वल दी मुनासबत दे नाल नबी रहमत सल्लल्लाहु अलैहि वसल्लम दे फजाइल आप दे मुनाकिब आप दी शान आप दी अजमत आप दा मुकाम मुख्तलिफ अंदाज दे नाल दुनिया दे कोने कोने ते तज़किरा हो रही है बयान हो रही है ये बात बिल्कुल हकीकत है कि आप दी शान आप दी अज़मत जिस कदर भी बयान की दी जाए बयान करने वाला अपनी जिंदगी दा इख्तिताम कर बैठेगा। अगर कोई शख्स आप दे फदाइल आप दे मुनाकिब बयान करना शुरू कर दे या लिखना शुरू कर दे इंसान दी जिंदगी दा इख्तिताम हो जाएगा लेकिन कोई माई दलाल ना तो नबी पाक दी शान बयान करने दा हक अदा कर सकता है ना लिखने दा हक अदा कर सकता है। ये तो सिर्फ अदना जिहा एक अकीदत और मुहब्बत का इजहार है अल्लाह पाक इसनु शर्फ़े कबूलियत दे नाल नवाजे। और ये बात भी याद रखना प्यारे हबीब दी शख्सियत ओ आलीशान शख्सियत है कि जो साढ़े तज़किरा करने दे मोहताज नहीं साढ़े फदाइल बयान करने दे मोहताज नहीं बल्कि असी मोहताज हाँ कि आप दे फदाइल मुनाकिब बयान करके अपना नाम शहादतमंद और नबी पाक दे अकीदतमंद लोगों की फरिश्त अंदर शामिल कर लीए वगरना प्यारे हबीब की शख्सियत और शख्सियत है कि जिन्हां दे फदाइल जिन्हां दे मुनाकिब अपने बयान कर रहे ने बेगाने बयान कर रहे ने यार बयान कर रहे ने अगियार बयान कर रहे ने पूरा जग बयान कर रहे है बल्कि कायनात दा रब भी बयान कर रहे है। अल्लाह पाक ने फरमाया वरफअना लका ज़िक्रक ऐ मेरे महबूब पैगंबर असा तुहाडा नाम बुलंद कर दिता है तुहाडी शान तुहाडी अज़मत तुहाडा मुकाम उसका चर्चा है। और मेरे प्यारे हबीब दा ये भी एक इम्तियाजी मुकाम है कि जिस तरह अल्लाह पाक ने दुनिया ते नबी रहमत नू सरदारी अता फरमाई है इस तरह आखरत दे दिन भी पूरी औलाद आदम दा अगर किसी ने सरदार होना है तो वह प्यारे मुहम्मद जरा प्यार और मुहब्बत दे नाल दुरूद पाक पढ़िए सल्लल्लाहु अलैहि वसल्लम। दुरूद पढ़ने नाल नेकियां बढ़दियां ने गुनाह मिटदे ने दराजात बुलंद होंदे ने। और नबी रहमत दी हदीस है कि जिस मुकाम ते दरूद पढ़िया जाए वो जगह बाबरकत हो जाती है। वैसे भी आज जुमे दी रात है सुबह यौमुल जुमा है नबी रहमत दी हदीस पाक है कि जुमे दी रात होए या जुमे दा दिन होए कसरत दे नाल दरूद पाक पढ़ना है सैयदना मुहम्मद रसूलुल्लाह सल्लल्लाहु अलैहि व आलिहि वसल्लम।
ਕਿ ਦੁਨੀਆਂ ਤੇ ਵੀ ਅੱਲਾਹ ਪਾਕ ਨੇ ਪਿਆਰੇ ਹਬੀਬ ਨੂੰ ਸਰਦਾਰੀ ਅਤਾ ਫਰਮਾਈ ਹੈ ਔਰ ਆਖਰਤ ਦੇ ਅੰਦਰ ਵੀ ਅੱਲਾਹ ਪਾਕ ਨੇ ਨਬੀ ਪਾਕ ਨੂੰ ਸਰਦਾਰੀ ਅਤਾ ਫਰਮਾਈ। ਹੁਣ ਆਈਏ ਜ਼ਰਾ ਗੌਰ ਕਰਨਾ ਕਿਸ ਦਿਨ ਕਿ ਜਿਸ ਦਿਨ ਕੋਈ ਬੰਦਾ ਦੂਸਰੇ ਦਾ ਮਦਦਗਾਰ ਨਜ਼ਰ ਨਹੀਂ ਆਏਗਾ। ਯੌਮ ਯਫਿਰੁ ਅਲ-ਮਰਉ ਮਿਨ ਅਖੀਹਿ ਵਉਮ੍ਮਿਹਿ ਵਅਬੀਹਿ ਵਸਾਹਿਬਤਿਹਿ ਵਬਨੀਹਿ ਲਿਕੁਲ੍ਲਿ ਇਮ੍ਰਿਇਨ ਮਿਨਹੁਮ ਯੌਮਇਜ਼ਿਨ ਸ਼ਅਨੁ ਯੁਗਨੀਹਿ। ਇਰਸ਼ਾਦ ਬਾਰੀ ਤਾਲਾ ਹੈ ਕਿ ਜਿਸ ਦਿਨ ਔਲਾਦਾਂ ਮਾਪਿਆਂ ਨੂੰ ਭੁੱਲ ਜਾਣਗੀਆਂ, ਮਾਪੇ ਆਪਣੀਆਂ ਔਲਾਦਾਂ ਨੂੰ ਛੋੜ ਬੈਠਣਗੇ, ਕੋਈ ਰਿਸ਼ਤਾ ਕੋਈ ਤਾਲੁਕ ਕਿਸੇ ਕਿਸਮ ਦੀ ਹਕੀਕਤ ਨਜ਼ਰ ਨਹੀਂ ਆ ਰਹੀ, ਬਲਕਿ ਹਰ ਆਦਮੀ ਖੌਫ ਸਦਾ ਹੈ, ਪਰੇਸ਼ਾਨ ਹੈ, ਪਸੀਨੇ ਦੇ ਅੰਦਰ ਡੂਬੇ ਹੋਏ ਨੇ। ਔਰ ਇਹੋ ਵਜ੍ਹਾ ਹੈ ਅੱਲਾਹ ਪਾਕ ਨੇ ਆਪਣੀ ਪਾਕ ਕਲਾਮ ਦੇ ਅੰਦਰ ਉਸ ਦਿਨ ਦੇ ਅਹਵਾਲ ਬਿਆਨ ਕਰਦਿਆਂ ਹੋਇਆ ਜੋ ਕਿਆਮਤ ਦੀਆਂ ਘੜੀਆਂ ਦੀ ਇਬਤਦਾ ਹੈ, ਆਗਾਜ਼ ਹੈ, ਅੱਲਾਹ ਪਾਕ ਨੇ ਉਹਦੀਆਂ ਹੌਲਨਾਕੀਆਂ ਇਸ ਅੰਦਾਜ਼ ਦੇ ਨਾਲ ਬਿਆਨ ਕੀਤੀਆਂ ਨੇ। ਜ਼ਰਾ ਗੌਰ ਕੀਜੀਏ ਮੇਰੇ ਨਬੀ ਦੀ ਸ਼ਾਨ ਔਰ ਅਜ਼ਮਤ ਕਿਸ ਕਦਰ ਜ਼ਿਆਦਾ ਹੈ ਕਿ ਇਸ ਕਦਰ ਹੌਲਨਾਕੀਆਂ ਵਾਲੇ ਦਿਨ ਵੀ ਅਗਰ ਅੱਲਾਹ ਪਾਕ ਨੇ ਸਰਦਾਰੀ ਅਦਾ ਫਰਮਾਨੀ ਹੈ ਔਰ ਉਮਤ ਦੇ ਹੱਕ ਦੇ ਅੰਦਰ ਅਗਰ ਕਿਸੇ ਨੂੰ ਸ਼ਫਾਅਤ ਦਾ ਇਖਤਿਆਰ ਮਿਲਣਾ ਹੈ ਤਾਂ ਯਕੀਨਨ ਉਹ ਪਿਆਰੇ ਹਬੀਬ ਦੀ ਅਜ਼ੀਮ ਉਲ ਮਰਤਬਾ ਸ਼ਖਸੀਅਤ ਹੈ। ਕਿਸ ਦਿਨ ਦੀ ਬਾਤ ਹੈ, ਜਿਸ ਦਿਨ ਦੀ ਕੈਫੀਅਤ ਕਿਆ ਹੈ, ਜ਼ਰਾ ਗੌਰ ਕੀਜੀਏ। ਅੱਲਾਹ ਪਾਕ ਨੇ ਆਪਣੀ ਪਾਕ ਕਲਾਮ ਦੇ ਅੰਦਰ ਫਰਮਾਇਆ ਯਾ ਅਯੂਹ ਅੰਨਾਸੁ ਤਕੂ ਰੱਬਕੁਮ ਇਨ ਜ਼ਲਜ਼ਲਤੁ ਸਾਅਤਿ ਸ਼ਈਉਨ ਅਜ਼ੀਮ ਯੌਮ ਤਰਉਨਹਾ ਤਜ਼ਅਲੁ ਕੁੱਲੁ ਮੁਰਦਿਅਤਿਨ ਅੰਮਾ ਅਰਦਅਤ ਵਤਜ਼ਅਲੁ ਕੁੱਲੁ ਜ਼ਾਤਿ ਹਮਲਿਨ ਹਮਲਹਾ ਵਤਰਅ ਅੰਨਾਸੁ ਸੁਕਾਰਾ ਵਮਾ ਹੁਮ ਬਿਸ਼ੁਕਾਰਾ ਵਲਾਕਿਨ ਅਜ਼ਾਬ ਅੱਲਾਹਿ ਸ਼ਦੀਦ। ਅੱਲਾਹ ਪਾਕ ਨੇ ਫਰਮਾਇਆ ਦੁਨੀਆਂ ਦੇ ਅੰਦਰ ਰਹਿਣ ਵਾਲੋ ਆਪਣੇ ਅੱਲਾਹ ਕੋਲ ਡਰ ਜਾਓ, ਮੁਤਕੀ ਬਣ ਜਾਓ, ਪਰਹੇਜ਼ਗਾਰ ਬਣ ਜਾਓ, ਨੇਕੀਆਂ ਕਰਨੀਆਂ ਸ਼ੁਰੂ ਕਰ ਦਿਓ। ਔਰ ਯਾਦ ਰੱਖਣਾ ਇੱਕ ਬਹੁਤ ਬੜੇ ਸਿਲਸਿਲੇ ਵਾਲੀ ਘੜੀ ਆਉਣੇ ਵਾਲੀ ਹੈ ਔਰ ਜਿਹੜਾ ਲਮਹਾ ਕੈਸਾ ਹੋਏਗਾ ਔਰ ਹਰ ਬੰਦੇ ਨੂੰ ਹਲਾ ਕੇ ਰੱਖ ਦੇਗਾ। ਔਰ ਲੋਕੋ ਜ਼ਮੀਨ ਟੁੱਟ ਗਏਗੀ ਔਰ ਜਨਾਬੇ ਵਾਲੀ ਆਸਮਾਨ ਦੇ ਅੰਦਰ ਸ਼ਗਾਮ ਪੈ ਜਾਣਗੇ ਔਰ ਚਾਂਦ ਤੇ ਸੂਰਜ ਵੀ ਬੇਨੂਰ ਹੋ ਜਾਣਗੇ। ਕੈਫੀਅਤ ਬੜੀ ਅਜੀਬ ਹੈ। ਅੱਲਾਹ ਪਾਕ ਨੇ ਫਰਮਾਇਆ ਯੌਮ ਤਰਉਨਹਾ ਤਜ਼ਅਲੁ ਕੁੱਲੁ ਮੁਰਦਿਅਤਿਨ। ਜਿਹੜੀ ਮਾਂ ਆਪਣੇ ਬੱਚੇ ਦੇ ਨਾਲ ਪਿਆਰ ਕਰਦੀ ਹੈ ਔਰ ਮਾਂ ਗੋਲੀਆਂ ਵਰਦੀਆਂ ਹੋਣ, ਇਹ ਰਿਸ਼ਤਾ ਹੀ ਐਸਾ ਵੇ ਔਰ ਬੰਬਾਂ ਦੇ ਧਮਾਕੇ ਹੁੰਦੇ ਹੋਣ, ਲੋਕੋ ਕੋਈ ਮਾਂ ਨਹੀਂ ਜੇ ਚਾਹੁੰਦੀ ਮੇਰੇ ਬੱਚੇ ਦੇ ਕਦਮਾਂ ਦੇ ਅੰਦਰ ਇੱਕ ਕਾਂਟਾ ਵੀ ਚੁੱਭ ਜਾਵੇ, ਕਿਸੇ ਕਿਸਮ ਦੀ ਤਕਲੀਫ ਆ ਜਾਵੇ। ਪਰ ਆਈਏ ਤਰ੍ਹਾਂ ਗੌਰ ਕਰਦੇ ਜਾਣਾ ਉਸ ਦਿਨ ਦੀਆਂ ਹੌਲਨਾਕੀਆਂ ਕਿਸ ਕਦਰ ਜ਼ਿਆਦਾ ਨੇ। ਔਰ ਮਾਂ ਆਪਣੇ ਬੱਚੇ ਨੂੰ ਦੁੱਧ ਪਿਲਾ ਰਹੀ ਹੈ, ਲੋਰੀਆਂ ਦੇ ਰਹੀ ਹੈ ਔਰ ਤਸੱਵੁਰਾਂ ਦੀ ਦੁਨੀਆਂ ਦੇ ਅੰਦਰ ਬੜੀ ਆਗੇ ਜਾ ਚੁੱਕੀ ਹੈ। ਇਨਸ਼ਾਅੱਲਾ ਮੇਰਾ ਬੱਚਾ ਜਵਾਨ ਹੋਏਗਾ ਔਰ ਜਵਾਨੀਆਂ ਮਾਨੇਗਾ, ਮੈਂ ਇਹਦਾ ਨਿਕਾਹ ਕਰਾਂਗੀ, ਸ਼ਾਦੀ ਕਰਾਂਗੀ। ਔਰ ਇੱਕ ਲਮਾ ਐਸਾ ਵੀ ਆ ਜਾਏਗਾ ਆਲਾ ਤਲੀਮ ਯਾਫਤਾ ਬਣ ਕੇ ਆਲਾ ਅਫਸਰ ਬਣ ਜਾਏਗਾ, ਉੱਚੇ ਮਨਸਬ ਦੇ ਕਾਇਮ ਹੋ ਜਾਏਗਾ। ਔਰ ਜਨਾਬੇ ਵਾਲੀ ਮਾਂ ਤਸੱਵੁਰਾਂ ਦੇ ਅੰਦਰ ਬੜੀ ਦੂਰ ਜਾ ਰਹੀ ਹੈ ਔਰ ਨਸੀਬਾਂ ਵਾਲੀਆਂ ਮਾਵਾਂ ਸੋਚਦੀਆਂ ਨੇ ਮੇਰਾ ਬੱਚਾ ਕੁਰਾਨ ਦਾ ਹਾਫਿਜ਼ ਬਣ ਜਾਏਗਾ ਔਰ ਮੇਰਾ ਬੱਚਾ ਦੀਨ ਨੂੰ ਜਾਣਨੇ ਵਾਲਾ ਬਣ ਜਾਏਗਾ ਔਰ ਮੇਰਾ ਬੱਚਾ ਮਦਾਰਸ ਦੇ ਅੰਦਰ ਔਰ ਕਾਲ ਅੱਲਾ ਕਾਲ ਰਸੂਲ ਦੀਆਂ ਸਦਾਵਾਂ ਬੁਲੰਦ ਕਰਨੇ ਵਾਲਾ ਬਣ ਜਾਏਗਾ ਔਰ ਆਲੀਸ਼ਾਨ ਖਦੀਬ ਬਣ ਜਾਏਗਾ ਔਰ ਮੇਰਾ ਬੱਚਾ ਬਿਹਤਰੀਨ ਮੁਦਰਿਸ ਬਣ ਜਾਏਗਾ। ਅਜੇ ਸੋਚਾਂ ਤੋਂ ਰਾੜ ਰਹੀ ਹੈ, ਤਸੱਵੁਰਾਤ ਦੀ ਦੁਨੀਆਂ ਦੇ ਅੰਦਰ ਆ ਕੇ ਜਾ ਰਹੀ ਹੈ ਔਰ ਆਪਣੇ
बच्चे लाल लोरियां दे रही है, अचानक कयामत दियां घड़ियां कायम हो जांदियां ने। अल्लाह पाक ने फरमाया जड़ी मां अपने बच्चे तो मर मर जांदी है, आए होई मां अपने बच्चे नु जमीन ते सुट देगी, हाय अल्लाह, और जमीन ते लावार सुट देगी, और कैफियत की होएगी वताजा गुल्लु दाति हमलना हमला, और हर हामिला अपना हमल गिरा देगी, और इंज महसूस होएगा जिवें लोगों ने नशा कीता हुंदा वे, और जिवें जनाबे अली नशा आवर चीजा इस्तेमाल कीतियां ने। अल्लाह पाक ने फरमाया वमा हुम बिशुकार, हालांकि नशा नहीं कीता होएगा, या अल्लाह फिर इतनी शक्ति क्यों है, अल्लाह इन लोगों का मिजाज क्यों बदल जाएगा, या अल्लाह एक क्यों मत होश होंगे। अब पैगाम की आ रही है वला घिन अदाब अल्लाह शदीद, और रब का अदाब इतना डाढ़ा सख्त होएगा, और जनाबे आली हर बंदा परेशानी का शिकार हो जाएगा। हुण आइए तरह गौर करते जाना, कयामत दियां घड़ियां बड़िया डाढ़िया जे, कयामत दे लम्हात बड़े सख्त जे, और मेरे नबी ने फरमाया और सारी दुनिया पसीने दे अंदर डूबी हुई है, और इस कदर पसीना आ चुके हैं। आपने फरमाया तिबरानी शरीफ दी हदीस है, और नबी पाक ने फरमाया अगर उस पसीने दे अंदर कश्तियां भी चलाइया जानते हो भी चल जान गियां, और सोचिया करना अपने आप ते कदी फिक्र सवार करिया कर, और हिसाबो किताब दियां घड़िया दी फिक्र करिया कर, और कयामत दे दिन दी फिक्र तेनू लायक होनी चाहिदी है, और पता होना चाहिदा है, और ये निदाम हमेशा नहीं रहना, और जमीना हमेशा नहीं जे रहनी है, और लोगो आसमान हमेशा नहीं जे रहने, हर चीज फना होने वाली है, हर चीज मिलिया मीट होने वाली है। हुण आइए जरा गौर करते जाना ऐसिया हौलनाकियां वाले दिन, और मेरे गुदारशात करने का मकसद क्या है, अल्लाह पाक ने फरमाया दिन कैसे यौम तनफाउ शफाअतु इल्ला मन अज़िना लहुर रहमान व रज़िया लहु कौलन, अल्लाह पाक ने फरमाया आज कोई बंदा दूसरे की सिफारिश नहीं कर सकेगा, और किसी की सिफारिश कम नहीं आएगी, और दुनिया से कई किस्म के ताल्लुकात चल जाते हैं, और दुनिया से जराए से वसायल इस्तेमाल हो जाते हैं, और बंदा बड़िया बड़िया केसों तो छुटकारा हासिल कर लेंदा वे। अल्लाह पाक ने फरमाया कयामत दियां घड़ियां कैसिया खौफनाक घड़ियां हो गईं, और कोई बंदा दूसरे की सिफारिश नहीं कर सकेगा, और अल्लाह के सामने कलाम करने की जरूरत नहीं कर सकेगा। अल्लाह पाक की अदालत सजी हुई है, और मेरा रब अपनी अदालत की कुर्सी दे बराजमान ने, और किसी बंदे नु जरूरत नहीं महसूस हो रही अपने रब दे सामने कलाम कर सके। और मलाइका भी सफा की शक्ल दे अंदर अपने मालिक की बारगाह दे अंदर पेश हो चुके ने, इंसान भी पेश हो चुके ने, जिन्नात भी पेश हो चुके ने। हुण आइए जरा गौर करते जाना कैफियत कैसी है। अल्लाह पाक ने फरमाया गल कोई नहीं कर सकता, और ओही बात करेगा जिन्हों इजाजत अल्लाह की तरफों मिल जाएगी, और केड़ी बात काबले कबूल होएगी, और जड़ी अल्लाह पाक दी पसंदीदा बात होएगी, किसी किस्म की गलत बात जड़ी है अल्लाह के दरबार के अंदर काबले कबूल नहीं जे होएगी। हुण आइए तरह गौर करते जाना, मेरे गुजारशात करने का मकसद क्या है, और इतनिया हौलनाकियां के लम्हों के अंदर, और इतने खौफनाक जनाब वाली मामले दे अंदर, और इस कदर सख्तियां वाले दिन दे अंदर अगर किसी नु इजाजत मिलेगी, और सब तो पहलो सिफारिश दी इजाजत मिलेगी, और सब तो पहलो अल्लाह दे नाल हम कलाम होने दी इजाजत मिलेगी, और कायनात दे लोगो इजाजत मिलेगी, ते मेरे महबूब नबी आमीना दे लाल नु इजाजत मिलेगी। अल्लाह सब कह दो सुभान अल्लाह, महबूबे कायनात नु इजाजत मिलेगी, और सोने महबूब नबी नु इजाजतनामा मिलेगा, और क्यों नबी पाक नु इजाजत मिले, और मेरे महबूब नबी शाफे माशर बन के आए ने, मेरे महबूब नबी उम्मत दे गमखार नबी बन के आए ने, इमामे कायनात दे दिल दे
ਉਮਤ ਦੀਆਂ ਫਿਕਰਾਂ ਸਵਾਰ ਨੇ ਨਬੀ ਪਾਕ ਦੇ ਅਸਾਬ ਤੇ, ਉਮਤ ਦੀਆਂ ਫਿਕਰਾਂ ਸਵਾਰ ਨੇ। ਆਈਏ ਤਰ੍ਹਾਂ ਗੌਰ ਕਰਦੇ ਜਾਣਾ। ਇਮਾਮੇ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ, ਸੁਨਨ ਇਬਨ ਮਾਜਾ ਦੀ ਹਦੀਸੇ ਪਾ ਕੇ ਜ਼ਰਾ ਬਾਤ ਤਵੱਜੋ ਦੇ ਲਾਏ ਕੇ, ਆਪਨੇ ਫਰਮਾਇਆ ਤਮਾਮ ਅੰਬੀਆ ਅਲੈਹਿਮ ਸਲਾਮ ਨੂੰ ਅੱਲਾ ਪਾਕ ਦੇ ਕੋਲੋਂ ਇਖਤਿਆਰ ਮਿਲਿਆ ਇੱਕ ਦੁਆ ਕਰਨੇ ਦਾ, ਕਿ ਮੇਰੇ ਕੋਲੋਂ ਦੁਆ ਕਰੋ ਔਰ ਮੈਂ ਉਸ ਤੁਹਾਡੀ ਦੁਆ ਨੂੰ ਕਬੂਲ ਕਰਾਂਗਾ। ਪਿਆਰੇ ਹਬੀਬ ਨੇ ਫਰਮਾਇਆ ਤਮਾਮ ਨਬੀਆਂ ਨੇ ਦੁਆਵਾਂ ਕਰ ਵੀ ਲਈਆਂ, ਅੱਲਾ ਪਾਕ ਨੇ ਕਬੂਲ ਵੀ ਫਰਮਾ ਲਈਆਂ। ਆਪਨੇ ਫਰਮਾਇਆ ਮੈਂ ਆਪਣਾ ਇਖਤਿਆਰ ਬਾਕੀ ਰੱਖਿਆ ਔਰ ਆਪਣਾ ਇਖਤਿਆਰ ਦੁਆ ਦਾ ਇਸਤੇਮਾਲ ਕਰਾਂਗਾ ਤੋ ਕਿਆਮਤ ਦੇ ਦਿਨ ਆਪਣੀ ਗੁਨਾਹਗਾਰ ਉਮਤ ਵਾਸਤੇ ਇਸਤੇਮਾਲ ਕਰਾਂਗਾ। ਕਿਤਨੀ ਬੜੀ ਬਾਤ ਹੈ ਇਹ। ਖੁਤਬਾ ਇਜ਼ਾਮ ਤੁਹਾਨੂੰ ਬਾਰ ਬਾਰ ਐਵੇਂ ਨਹੀਂ ਕਹਿੰਦੇ ਕਿ ਪਿਆਰੇ ਹਬੀਬ ਦੀ ਸਾਦੇ ਗਿਰਾਮੀ ਤੇ ਦਰੂਦੇ ਪਾਕ ਪੜ੍ਹੀਏ। ਉਹਦੀ ਵਜ੍ਹਾ ਕਿਆ ਹੈ? ਹਲ ਜਜ਼ਾ ਉਲ ਇਹਸਾਨ ਇਲਲ, ਬੋਲੋ ਬੋਲੋ, ਇਹਸਾਨ। ਹਲ ਜਜ਼ਾ ਉਲ ਇਹਸਾਨ ਇਲਲ ਇਹਸਾਨ। ਨੇਕੀ ਦਾ ਬਦਲਾ ਕਿਆ ਹੈ? ਬੋਲੋ, ਨੇਕੀ ਦਾ ਬਦਲਾ ਕਿਆ ਹੈ? ਨੇਕੀ ਹੈ। ਹੁਣ ਆਈਏ ਜ਼ਰਾ ਗੌਰ ਕਰਨਾ, ਮੇਰੇ ਮਹਿਬੂਬ ਨਬੀ ਦੀ ਨੇਕੀ ਕਿਆ ਹੈ? ਆਪਨੇ ਹਰ ਲਮ੍ਹੇ ਆਪਣੀ ਉਮਤ ਦੀ ਖੈਰ ਪਸੰਦ ਫਰਮਾਈ ਹੈ। ਆਪਨੇ ਹਰ ਲਮ੍ਹੇ ਆਪਣੀ ਉਮਤ ਨੂੰ ਤਕਲੀਫਾਂ ਤੋਂ ਦੂਰ ਰੱਖਣ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ ਔਰ ਇਹ ਉਮਤ ਜੋ ਗੁੰਮਰਾਹੀ ਦੇ ਅੰਧੇਰੇ ਦੇ ਅਲੋਗੋ ਗੁੰਮਰਾਹੀ ਦੇ ਘੜਿਆਂ ਦੇ ਜਹੰਨਮ ਦੇ ਘੜਿਆਂ ਦੇ ਬਿਲਕੁਲ ਕਰੀਬ ਹੋ ਚੁੱਕੀ ਸੀ। ਮੇਰੇ ਨਬੀ ਨੇ ਫਰਮਾਇਆ ਸਹੀ ਬੁਖਾਰੀ ਦੀ ਹਦੀਸ, ਅਨਾ ਆਖਿਦੁਮ ਬਿਹੁਜਾਜ਼ਿਕੁਮ ਅਨਿਨ ਨਾਰ, ਅਲੋਗੋ ਮੈਂ ਤੁਹਾਡੀਆਂ ਪੁਸ਼ਤਾਂ ਤੋਂ ਪਕੜ ਪਕੜ ਕੇ ਤੁਹਾਨੂੰ ਜਹੰਨਮ ਤੋਂ ਦੂਰ ਕਰਦਾ ਜਾ ਰਿਹਾ। ਜ਼ਰਾ ਗੌਰ ਤੋਂ ਕੀਜੀਏ, ਇਹ ਮੇਰੇ ਪਿਆਰੇ ਹਬੀਬ ਸੈਯਦਨਾ ਮੁਹੰਮਦੁਰ ਰਸੂਲੁਲ੍ਲਾਹ ਸੱਲੱਲਾਹੁ ਅਲੈਹਿ ਵਅਲਿਹਿ ਵਸੱਲਮ ਨੂੰ ਅੱਲਾ ਪਾਕ ਨੇ ਐਵੇਂ ਸਿਫਾਰਿਸ਼ ਦਾ ਇਖਤਿਆਰ ਨਹੀਂ ਅਦਾ ਕਰਨਾ। ਆਈਏ ਜ਼ਰਾ ਗੌਰ ਕਰਦੇ ਜਾਣਾ। ਮਹਿਬੂਬੇ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਉਮਤ ਦੇ ਗਮਖਾਰ ਨਬੀ ਬਣ ਕੇ ਆਏ ਨੇ, ਪਿਆਰੇ ਹਬੀਬ ਆਏ ਨੇ, ਉਮਤ ਦੀਆਂ ਤਕਲੀਫਾਂ ਮਹਿਸੂਸ ਕਰਨੇ ਵਾਲੇ। ਪਰੇਸ਼ਾਨੀਆਂ ਉਮਤ 'ਤੇ ਆਉਂਦੀਆਂ ਨੇ, ਲੋਕੋ ਤਕਲੀਫਾਂ ਉਮਤ 'ਤੇ ਆਉਂਦੀਆਂ ਨੇ, ਮੁਸੀਬਤਾਂ ਉਮਤ 'ਤੇ ਆਉਂਦੀਆਂ ਨੇ ਔਰ ਪਰੇਸ਼ਾਨ ਮੇਰੇ ਮਹਿਬੂਬ ਨਬੀ ਹੋ ਜਾਇਆ ਕਰਦੇ ਨੇ। ਔਰ ਇਹੋ ਹੀ ਵਜ੍ਹਾ ਅੱਲਾਹ ਪਾਕ ਨੇ ਆਪਣੀ ਪਾਕ ਕਲਾਮ ਦੇ ਅੰਦਰ ਔਰ ਨਬੀ ਪਾਕ ਦੀਆਂ ਸਿਫਾਤ ਬਿਆਨ ਕਰਦਿਆਂ ਹੋਇਆ ਅੱਲਾਹ ਪਾਕ ਨੇ ਇਸ ਅਜ਼ੀਮ ਸਿਫਤ ਦਾ ਜ਼ਿਕਰ ਖੈਰ ਕੀਤਾ। ਜ਼ਰਾ ਗੌਰ ਕਰਦੇ ਜਾਣਾ। ਅੱਲਾਹ ਪਾਕ ਨੇ ਫਰਮਾਇਆ ਲਕਦ ਜਾਅਕੁਮ ਰਸੂਲੁਮ ਮਿਨ ਅਨਫੁਸਿਕੁਮ ਅਜ਼ੀਜ਼ੁਨ ਅਲੈਹਿ ਮਾ ਅਨਿਤੁਮ ਹਰੀਸੁਨ ਅਲੈਕੁਮ ਬਿਲ ਮੁਮਿਨੀਨਾ ਰਊਫੁਰ ਰਹੀਮ। ਅੱਲਾਹ ਪਾਕ ਨੇ ਫਰਮਾਇਆ ਮੇਰੇ ਮਹਿਬੂਬ ਨਬੀ ਕੌਣ ਨੇ? ਨਬੀ ਪਾਕ ਬੜੇ ਹਰੀਸ ਬਣ ਕੇ ਆਏ ਨੇ, ਹਿਰਸਾਂ ਲੱਗੀਆਂ ਨੇ। ਯਾ ਅੱਲਾ ਫੁਲਾਂ ਬੰਦਾ ਵੀ ਦੋਜ਼ਖ ਦੀਆਂ ਅਜ਼ਾਬਾਂ ਤੋਂ ਮਹਿਫੂਜ਼ ਰਹਿ ਜਾਵੇ, ਅੱਲਾ ਫੁਲਾਂ ਬੰਦਾ ਵੀ ਤੇਰੀਆਂ ਸਖਤੀਆਂ ਤੋਂ ਮਹਿਫੂਜ਼ ਰਹਿ ਜਾਵੇ, ਅੱਲਾ ਫੁਲਾਂ ਵੀ ਇਮਾਨ ਦੀ ਦੌਲਤ ਦੇ ਨਾਲ ਮਾਲਾ ਮਾਲ ਹੋ ਕੇ ਯਾ ਅੱਲਾ ਜਹੰਨਮ ਦੇ ਰਾਸਤੇ ਤੋਂ ਬਚ ਕੇ ਜੰਨਤ ਦਾ ਰਾਹੀ ਬਣ ਜਾਵੇ। ਮੇਰੇ ਨਬੀ ਦੇ ਅਸਾਬ ਦੇ ਫਿਕਰਾਂ ਸਵਾਰ ਹੋ ਚੁੱਕੀਆਂ ਨੇ, ਹਰੀਸ ਬਣ ਕੇ ਆਏ ਨੇ, ਰਊ ਬਣ ਕੇ ਆਏ ਨੇ, ਰਹੀਮ ਬਣ ਕੇ ਆਏ ਨੇ। ਔਰ ਆਪ ਦੀ ਕਫੀਅਤ ਕਿਆ ਹੈ? ਆਪ ਦੀ ਆਦਤ ਕਿਆ ਹੈ? ਆਪ ਦੀਆਂ ਸਿਫਾਤ ਕੀ ਨੇ? ਔਰ ਕਦੀ ਮੰਗਦਾ ਦੁਆਵਾਂ ਆਪਣੇ ਯਾਰਾਂ ਦੇ ਵਿੱਚ, ਔਰ ਕਦੀ ਰੋਵੇ ਕੱਲਾ ਬਹਿ ਕੇ ਗਾਰਾਂ ਦੇ ਵਿੱਚ, ਔਰ ਕਦੀ ਮੰਗਦਾ ਦੁਆਵਾਂ ਆਪਣੇ ਯਾਰਾਂ ਦੇ ਵਿੱਚ, ਔਰ ਕਦੀ ਰੋਵੇ ਕੱਲਾ ਬਹਿ ਕੇ ਗਾਰਾਂ ਦੇ
ਵਿੱਚ ਸਦਕੇ ਕਿਤਨਾ ਏ ਸਾਸ ਉਮਤ ਦਸੀ ਪੀਰ ਨੂੰ ਸਾਰੀ ਉਮਰਾਂ ਰੱਬ ਨੂੰ ਮਨੇ ਦਰਿਆ ਅੱਲਾ ਉਮਰ ਦਾ ਇੱਕ ਹਿੱਸਾ ਗੁਜ਼ਰ ਜਾਂਦਾ ਹੈ ਅੱਲਾ ਪਾਕ ਨੂੰ ਇਸੇ ਬਾਤ ਤੇ ਮਨਾ ਰਹੇ ਨੇ ਯਾ ਅੱਲਾ ਮੇਰੀ ਉਮਰ ਦੀ ਖੈਰ ਹੋਵੇ ਅੱਲਾ ਮੇਰੀ ਉਮਰ ਤੇ ਆਸਾਨੀਆਂ ਨਾਦਲ ਕਰ ਦੇਣਾ ਯਾ ਅੱਲਾ ਮੇਰੀ ਉਮਰ ਤੇ ਸਖਤੀ ਨਾ ਆਏ ਮੇਰੀ ਉਮਰ ਤੇ ਮੁਸ਼ਕਤ ਨਾ ਆਏ ਔਰ ਆਈਏ ਜ਼ਰਾ ਗੌਰ ਕਰਦੇ ਜਾਣਾ ਅੱਲਾ ਪਾਕ ਨੇ ਕਿਉਂ ਹੱਕੇ ਸ਼ਫਾਅਤ ਅਤਾ ਫਰਮਾਇਆ ਔਰ ਮੇਰੇ ਮਹਬੂਬ ਨਬੀ ਉਹ ਨਬੀ ਨੇ ਕਿ ਨਬੀ ਬਾਗਰ ਰਾਤ ਸਾਰੀ ਗੁਜ਼ਰ ਜਾਂਦੀ ਪਰ ਉਮਤ ਵਾਸਤੇ ਦੁਆਵਾਂ ਹੀ ਕਰਦੇ ਰਹਿੰਦੇ ਅੱਲਾ ਇੱਕ ਰਾਤ ਸਹੀ ਮੁਸਲਿਮ ਦੇ ਅੰਦਰ ਵਾਕਿਆ ਹੈ ਨਬੀ ਪਾਕ ਕਿਆਮੁਲ ਲੈਲ ਫਰਮਾ ਰਹੇ ਨੇ ਰਾਤ ਦੀ ਨਮਾਜ਼ ਪੜ੍ਹ ਰਹੇ ਨੇ ਕੀ ਕਰ ਰਹੇ ਨੇ ਬੋਲੋ ਬੋਲੋ ਨਮਾਜ਼ ਏ ਤਹੱਜੁਦ ਕਿਹੜੀ ਨਮਾਜ਼ ਪੜ੍ਹ ਰਹੇ ਨੇ ਤੁਸੀਂ ਵੀ ਕਦੀ ਕੋਸ਼ਿਸ਼ ਕੀਤੀ ਹੈ ਬੋਲੋ ਤੇ ਸਹੀ ਕਦੀ ਕੋਸ਼ਿਸ਼ ਕਰਦੇ ਹੋ ਨਾ ਮਾਸ਼ਾਅੱਲਾ ਅੱਲਾ ਪਾਕ ਸਭ ਨੂੰ ਕਾਮਯਾਬੀ ਨਸੀਬ ਫਰਮਾਏ ਰਾਤ ਦੇ ਪਿਛਲੇ ਪੈਰ ਉੱਠਣ ਦੀ ਕੋਸ਼ਿਸ਼ ਕਰਿਆ ਕਰੋ ਉਹ ਚੰਦ ਲੰਮੇ ਐਸੇ ਨੇ ਕਿ ਕਿਸੇ ਬੰਦੇ ਦਾ ਮਿਜ਼ਾਜ ਰਲ ਜਾਏ ਆਦਤ ਪੈ ਜਾਏ ਰਾਤ ਨੂੰ ਬੇਦਾਰ ਹੋ ਕੇ ਆਪਣੇ ਰੱਬ ਦੇ ਨਾਲ ਗੱਲਾਂ ਬਾਤਾਂ ਕਰਨੇ ਦੀ ਇਸ ਗੱਲ ਨੂੰ ਯਾਦ ਰੱਖੀ 24 ਘੰਟਿਆਂ ਦੇ ਅੰਦਰ ਉਹ ਸਕੂਨ ਅਤੇ ਇਤਮਿਨਾਨ ਨਹੀਂ ਮਿਲੇਗਾ ਜੋ ਆਧੇ ਪੌਣੇ ਘੰਟੇ ਦੇ ਅੰਦਰ ਉਹ ਸਕੂਨ ਅਤੇ ਇਤਮਿਨਾਨ ਹਾਸਲ ਹੋ ਜਾਂਦਾ ਹੈ ਇਸ ਵਾਸਤੇ ਰਾਤ ਨੂੰ ਕਦੀ ਬੇਦਾਰ ਹੋ ਕੇ ਆਪਣੇ ਰੱਬ ਦੀ ਰਹਿਮਤ ਤੋਂ ਫਾਇਦਾ ਉਠਾਉਣੇ ਦੀ ਕੋਸ਼ਿਸ਼ ਕਰਿਆ ਕਰ ਔਰ ਆਈਏ ਤਰ੍ਹਾਂ ਗੌਰ ਕਰਦੇ ਜਾਣਾ ਮੇਰੇ ਮਹਬੂਬ ਨਬੀ ਕਿਆਮੁਲ ਲੈਲ ਕਰ ਰਹੇ ਨੇ ਔਰ ਕਿਆਮ ਕਰਦਿਆਂ ਕਰਦਿਆਂ ਨਬੀ ਪਾਕ ਦੀ ਸੁਬਾਨੇ ਨਬੂਵਤ ਤੋਂ ਕੁਰਾਨ ਪਾਕ ਦੀਆਂ ਦੋ ਐਤਾਂ ਜਾਰੀ ਹੋ ਜਾਂਦੀਆਂ ਨੇ ਔਰ ਇੱਕ ਕਿਹੜੀ ਐਤ ਮੁਬਾਰਕ ਜੱਦੇ ਅੰਬੀਆ ਸੈਯਦਨਾ ਇਬਰਾਹੀਮ ਖਲੀਲੁੱਲਾ ਅਲੈਹਿਸ ਸਲਾਮ ਦੇ ਦੁਆਇਆ ਕਲਿਮਾਤ ਨੇ ਔਰ ਨਬੀ ਇਬਰਾਹੀਮ ਕਹਿ ਗਏ ਨੇ ਰੱਬ ਇਨਾ ਹੁਨਾ ਅਜ਼ਲਲਨਾ ਕਸੀਰਨ ਨਬੀ ਇਬਰਾਹੀਮ ਅਲੈ ਇਸਲਾਮ ਨੇ ਦੁਆਵਾਂ ਕੀਤੀਆਂ ਨੇ ਇਲਤਜਾਵਾਂ ਕੀਤੀਆਂ ਨੇ ਆਪਣੇ ਰੱਬ ਦੇ ਨਾਲ ਉਮਤ ਦੇ ਮਾਮਲੇ ਦੇ ਅੰਦਰ ਕੁਝ ਨਾ ਕੁਝ ਦੁੱਖ ਤੇ ਸੁੱਖ ਬੋਲੇ ਨੇ ਆਈਏ ਜ਼ਰਾ ਗੌਰ ਕਰਦੇ ਜਾਣਾ ਔਰ ਦੂਸਰੇ ਕਿਹੜੇ ਕਲਿਮਾਤ ਨੇ ਦੂਸਰੀ ਕਿਹੜੀ ਐਤੇ ਮੁਬਾਰਕਾਂ ਮੇ ਔਰ ਕਿਆਮਤ ਦਾ ਦਿਨ ਹੋਏਗਾ ਅੱਲਾ ਪਾਕ ਨਬੀ ਈਸਾ ਨੂੰ ਬੁਲਾ ਲੈਣਗੇ ਈਸਾ ਤੁਸਾਂ ਆਖਿਆ ਸੀ ਇਹਨਾਂ ਲੋਕਾਂ ਨੂੰ ਇਹਨਾਂ ਈਸਾਈਆਂ ਨੂੰ ਕਿ ਮੈਨੂੰ ਅੱਲਾ ਦੇ ਮੁਕਾਬਲੇ ਤੇ ਆਪਣਾ ਮਬੂਦ ਮਾਦ ਅੱਲਾ ਬਣਾ ਲਓ ਔਰ ਮੈਂ ਅਲੈ ਯਾਸੁਬਿੱਲਾ ਰੱਬ ਦਾ ਬੇਟਾ ਵਾਂ ਮੇਰੀ ਮਾਲਦਾ ਮਾਜਦਾ ਮਰੀਮ ਸਦੀਕਾ ਰੱਬ ਦੀ ਸੌਜਾ ਬਣ ਕੇ ਆਈ ਹੈ ਔਰ ਜਨਾਬ ਈਸਾ ਆਪਣੀ ਬਰਾਤ ਦਾ ਇਜ਼ਹਾਰ ਕਰਨੇ ਤੋਂ ਬਾਅਦ ਔਰ ਜਨਾਬ ਅਲੀ ਆਪਣੀ ਸੁਬਾਨ ਤੋਂ ਕੀ ਕਹਿਣਗੇ ਇਨ ਤੁਅਜ਼ਿਬ ਫਇਨਹੁਮ ਇਬਾਦੁਕ ਵਇਨ ਤਗਫਿਰ ਲਹੁਮ ਫਇਨਕ ਅੰਤਲ ਅਜ਼ੀਜ਼ੁਲ ਹਕੀਮ ਜਨਾਬੇ ਈਸਾ ਰੂਲਾ ਕੀ ਕਹਿਣਗੇ ਯਾ ਅੱਲਾ ਜੇ ਤੂੰ ਇਹਨਾਂ ਨੂੰ ਪਕੜ ਲਵੇਂ ਸੋਹਣਿਆ ਤੇਰੇ ਬੰਦੇ ਨੇ ਹਾਏ ਅੱਲਾ ਯਾ ਅੱਲਾ ਜੇ ਤੂੰ ਇਹਨਾਂ ਨੂੰ ਮਾਫ ਕਰ ਦੇ ਸੋਹਣਿਆ ਮਾਲਿਕਾ ਤੇਰਾ ਮਾਫ ਕੀਤਾ ਹੋਇਆ ਕੋਈ ਪਕੜ ਨਹੀਂ ਸਕਦਾ ਯਾ ਅੱਲਾ ਤੇਰਾ ਪਕੜਿਆ ਹੋਇਆ ਕੋਈ ਛੁੜਾ ਨਹੀਂ ਸਕਦਾ ਵੇਖਣਾ ਨਬੀਆਂ ਦਾ ਅਕੀਦਾ ਵੀ ਕੀ ਹੈ ਅੱਜ ਕਹਿਣ ਵਾਲਾ ਕਹਿੰਦਾ ਫੁਲਾਂ ਦਾ ਪਕੜਿਆ ਫੁਲਾਂ ਛੁੜਾਏ ਫੁਲਾਂ ਦਾ ਪਕੜਿਆ ਫੁਲਾਂ ਛੁੜਾਏ ਫੁਲਾਂ ਦਾ ਪਕੜਿਆ ਫੁਲਾਂ ਛੁੜਾਏ ਅਤੇ ਅਲੀ ਦਾ ਪਕੜਿਆ ਹੋਇਆ ਕੋਈ ਛੁੜਾ ਸਕਦਾ ਅੱਲਾਹੁ ਅਕਬਰ ਔਰ ਦੋਸਤਾਂ ਕਦੀ ਸੋਚਦੇ ਸਹੀ ਅੰਬੀਆ ਦਾ ਅਕੀਦਾ ਕਿਆ ਹੈ ਅਗਰ ਅੱਲਾ ਪਾਕ ਅੱਲਾ ਸਭ ਨੂੰ ਮਹਿਫੂਜ਼ ਰੱਖੇ ਰੱਬ ਦੀ ਪਕੜ ਬੜੀ ਡਾਢੀ ਜੇ ਇੰਨਾ ਬਦ ਸ਼ਰਬਿਕਾ ਲਸ਼ਦੀਦ ਮੇਰੇ ਰੱਬ ਦੀ ਪਕੜ ਬੜੀ ਸਖਤ ਹੈ ਅੱਲਾ ਸਭ ਨੂੰ ਮਹਿਫੂਜ਼ ਰੱਖੇ ਅਗਰ ਅੱਲਾ ਕਿਸੇ ਨੂੰ ਪਕੜ ਲੈਣ ਅਦਾਬ ਦਾ ਲੁਕਮਾ ਬਣਾ ਲੈਣ ਉਸਨੂੰ ਕੋਈ ਮਾਈ ਦਾ ਲਾਲ ਰੱਬ ਦੀ ਗ੍ਰਿਫਤ ਕੋਲੋਂ ਛੁੜਾ ਸਕਦਾ ਬੋਲੀਏ ਬੋਲੀਏ ਛੁੜਾ ਸਕਦਾ ਔਰ ਅਗਰ ਅੱਲਾ ਆਸਾਨੀਆਂ ਕਰਨੀਆਂ ਚਾਹਣ
ਕੋਈ ਮਾਈ ਦਾ ਲਾਲ ਉਹਦੇ ਉੱਪਰ ਸ਼ਕਤੀਆਂ ਕਰ ਸਕਦਾ ਹਰਗਿਜ਼ ਨਹੀਂ। ਔਰ ਇਹੋ ਹੀ ਵਜ੍ਹਾ ਹੈ ਮੇਰੇ ਮਹਿਬੂਬ ਨਬੀ ਕਰੀਮ ਹਰ ਫਰਜ਼ੀ ਨਮਾਜ਼ ਤੋਂ ਬਾਅਦ ਪੜਿਆ ਕਰਦੇ ਸਨ। ਆਪ ਕਿਆ ਕਰਦੇ ਸਨ? ਅੱਲਾਹੁਮਮਾ ਲਾ ਮਾਨਿਅ ਲਿਮਾ ਅਤੈਤ ਵਲਾ ਮੁਤੀਅ ਲਿਮਾ ਮਨਅਤਾ ਵਲਾ ਯਨਫਉ ਜ਼ਲ ਜਦ ਮਿਨਕਲ ਜਦ। ਯਾ ਅੱਲਾ ਜੋ ਤੂੰ ਰੋਕ ਲਵੇਂ ਮੁਹੰਮਦ ਤੋਂ, ਮੁਹੰਮਦ ਨੂੰ ਕੋਈ ਅਤਾ ਨਹੀਂ ਕਰ ਸਕਦਾ। ਸੋਹਣਿਆ ਮਾਲਿਕਾ ਜੋ ਤੂੰ ਅਤਾ ਨਾ ਕਰਨਾ ਚਾਹਵੇਂ ਕੋਈ ਦੇ ਨਹੀਂ ਸਕਦਾ। ਯਾ ਅੱਲਾ ਜੋ ਤੁਸੀਂ ਅਤਾ ਕਰਨਾ ਚਾਹੋ ਕੋਈ ਮਾਈਦਾ ਲਾਲ ਰੋਕ ਨਹੀਂ ਸਕਦਾ। ਹੁਣ ਆਈਏ ਤਰ੍ਹਾਂ ਗੌਰ ਕਰਦੇ ਜਾਣਾ ਮੇਰੇ ਗੁਦਾਨ ਸ਼ਾਂਤ ਕਰਨੇ ਦਾ ਮਕਸਦ ਕਿਆ ਹੈ। ਮੇਰੇ ਨਬੀ ਉਹ ਨਬੀ ਨੇ ਇਮਾਮ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਔਰ ਰਾਮ ਦਾ ਜਨਾਬੇ ਅਲੀ ਸਾਰਾ ਵਕਤ ਗੁਜ਼ਰ ਜਾਂਦਾ ਵੇ ਔਰ ਨਬੀ ਪਾਕ ਆਪਣੀ ਜ਼ੁਬਾਨ ਤੋਂ ਇਹੋ ਹੀ ਦੋ ਐਤਾਂ ਪੜ੍ਹਦੇ ਜਾ ਰਹੇ ਨੇ ਔਰ ਪੜ੍ਹਦਿਆਂ ਪੜ੍ਹਦਿਆਂ ਹਦੀਸ ਦੇ ਰਾਵੀ ਬਿਆਨ ਕਰਦੇ ਨੇ। ਔਰ ਕਾਇਨਾਤ ਦੇ ਲੋਕ ਇਮਾਮ ਕਾਇਨਾਤ ਨੇ ਫਰਾਫਾਇਆ ਦਈਏ ਆਪਣੀਆਂ ਹੱਥਾਂ ਨੂੰ ਮਾਸੂਮਾਂ ਨੀਲ ਖਤਾ ਹੱਥਾਂ ਨੂੰ ਆਸਮਾਨ ਦੀ ਤਰਫ ਬੁਲੰਦ ਕਰ ਲਿਆ, ਨਾਲ ਜ਼ੁਬਾਨ ਤੋਂ ਕਹਿਣਾ ਸ਼ੁਰੂ ਕਰ ਦਿੰਦੇ ਨੇ। ਅੱਖਾਂ ਚੋਂ ਸਾਰੋ ਕਿਤਾਰ ਆਂਸੂਆਂ ਦੀਆਂ ਝੜੀਆਂ ਲੱਗ ਜਾਂਦੀਆਂ ਨੇ ਔਰ ਨਾਲ ਨਬੀ ਪਾਕ ਆਪਣੀ ਜ਼ੁਬਾਨੋਂ ਕਹਿ ਰਹੇ ਨੇ ਅੱਲਾਹੁਮਮਾ ਉਮਤੀ ਉਮਤੀ। ਯਾ ਅੱਲਾ ਮੇਰੀ ਉਮਤ ਦਾ ਕੀ ਬਣੇਗਾ? ਅੱਲਾ ਨਬੀ ਇਬਰਾਹੀਮ ਨੇ ਉਮਤ ਦੇ ਬਾਰੇ ਬਾਤਾਂ ਕਰ ਲਈਆਂ ਨੇ, ਅੱਲਾ ਈਸਾ ਉਹੁਲਾ ਕਿਆਮਤ ਦੇ ਦਿਨ ਉਮਤ ਦੇ ਬਾਰੇ ਗੁਫ਼ਤਗੂ ਕਰ ਲੈਣਗੇ। ਯਾ ਅੱਲਾ ਮੇਰੀ ਉਮਤ ਦਾ ਕੀ ਬਣੇਗਾ? ਅੱਲਾ ਮੇਰੀ ਉਮਤ ਦੇ ਨਾਲ ਕੈਸਾ ਸਲੂਕ ਕੀਤਾ ਜਾਏਗਾ? ਅੱਲਾ ਪਾਕ ਨੂੰ ਆਸਮਾਨ ਤੇ ਬੈਠਿਆ ਆ ਪਿਆਰੇ ਹਬੀਬ ਦੀਆਂ ਅਦਾਵਾਂ ਤੇ ਤਰਸ ਆ ਗਿਆ। ਆਸਮਾਨ ਤੋਂ ਜਬਰੀਲ ਰਵਾਨਾ ਕੀਤਾ, ਜਬਰੀਲ ਜਾਈਏ ਮੇਰੇ ਮਹਿਬੂਬ ਨਬੀ ਨੂੰ ਤਸੱਲੀ ਦੇ ਦਈਏ। ਫਕੁਲ ਇਨਾ ਸਨਰਦੀਕ ਫੀ ਉਮਤਿਕਾ ਵਲਾ ਨਸੂਕ। ਸੋਹਣਿਆ ਪਰੇਸ਼ਾਨ ਮਤ ਹੋਣਾ ਪਿਆਰਿਆ, ਉਮਤ ਦੇ ਮਾਮਲੇ ਦੇ ਅੰਦਰ ਘਬਰਾਉਣਾ ਨਹੀਂ, ਪਰੇਸ਼ਾਨ ਨਹੀਂ ਹੋਣਾ। ਇਨਾ ਸਨਰਦੀਕ ਫੀ ਉਮਤਿਕਾ, ਸੋਹਣਿਆ ਕਿਆਮਤ ਦੇ ਦਿਨ ਅਸੀਂ ਤੁਹਾਨੂੰ ਤੁਹਾਡੀ ਉਮਤ ਦੇ ਮਾਮਲੇ ਦੇ ਅੰਦਰ ਰਾਜ਼ੀ ਕਰ ਦੇਵਾਂਗੇ। ਅੱਲਾਹ ਉਹ ਬੇਟਾ ਚੁੱਪ ਕਰ ਜਾਓ, ਠਹਿਰ ਜਾਓ। ਇਹ ਤੁਸੀਂ ਸਾਰਾ ਪਰਚੂਨ ਅੱਗੇ ਬਿਠਾ ਛੜਿਆ ਹੈ ਜੀ, ਸਿਆਣੇ ਸਿਆਣੇ ਬੰਦੇ ਪਿੱਛੇ ਬੈਠੇ ਨੇ, ਇਹ ਸਾਰੀ ਬੱਚਾ ਪਾਲਟੀ ਅੱਗੇ ਬਿਠਾਈਏ। ਅੱਲਾ ਪਾਕ ਇਹਨਾਂ ਦਾ ਮੁਸਤਕਬਿਲ ਸੁਨਹਿਰੀ ਫਰਮਾਏ, ਅੱਲਾ ਪਾਕ ਇਹਨਾਂ ਦੀਆਂ ਜ਼ਿੰਦਗੀਆਂ ਦਰਾਦ ਫਰਮਾਏ, ਇਹਨਾਂ ਬੱਚਿਆਂ ਨੂੰ ਕਾਬਲ ਤਰੀਨ ਸਹੀ ਮਾਣਿਆਂ ਦੇ ਅੰਦਰ ਸਹੀ ਇਨਸਾਨ ਬਣਾਏ, ਰੱਬ ਦਾ ਇਬਾਦਤ ਗੁਜ਼ਾਰ ਹੋ ਜਾ, ਰੱਬ ਦੇ ਇਬਾਦਤ ਗੁਜ਼ਾਰ ਹੋ ਜਾਣ। ਆਈਏ ਜ਼ਰਾ ਗੌਰ ਕਰਨਾ, ਲੇਕਿਨ ਤਵੱਜੋ ਮੇਰੀ ਤਰਫ਼, ਧਿਆਨ ਮੇਰੀ ਤਰਫ਼। ਮੈਂ ਚੰਦ ਮਿੰਟ ਆਪਣੀ ਬਾਤ ਕਰਕੇ ਬਾਤ ਨੂੰ ਖਤਮ ਕਰਦਾ ਜਾ ਰਿਹਾ। ਇਮਾਮ ਕਾਇਨਾਤ ਸੱਲੱਲਾਹੁ ਅਲੈਹਿ ਵਸੱਲਮ ਨੂੰ ਅੱਲਾ ਪਾਕ ਨੇ ਹੱਕੇ ਸ਼ਫਾਅਤ ਅਤਾ ਫਰਮਾਇਆ। ਸੁਣਿਆ ਪਰੇਸ਼ਾਨ ਮਤ ਹੋਈਏ, ਉਮਤ ਦੇ ਮਾਮਲੇ ਦੇ ਅੰਦਰ ਅਸੀਂ ਤੁਹਾਨੂੰ ਕਿਆਮਤ ਦੇ ਦਿਨ ਰਾਜ਼ੀ ਕਰ ਦੇਵਾਂਗੇ। ਕੀ ਮਤਲਬ? ਉਮਤ ਤੁਹਾਡੀ ਗੁਨਾਹਗਾਰ ਹੋਏਗੀ ਅਤੇ ਸੁਣਿਆ ਤੁਸੀਂ ਉਸ ਗੁਨਾਹਗਾਰ ਉਮਤ ਦੀ ਅੱਲਾ ਦੇ ਹਜ਼ੂਰ ਸਿਫਾਰਿਸ਼ ਫਰਮਾਉਂਦੇ ਹੋਵੋਗੇ। ਔਰ ਕੁਰਾਨੇ ਪਾਕ ਦੇ ਅੰਦਰ ਵੀ ਅੱਲਾ ਪਾਕ ਨੇ ਇਸ ਬਾਤ ਦੀ ਸਰਾਹਤ ਕੀਤੀ ਹੈ। ਅੱਲਾ ਪਾਕ ਨੇ ਫਰਮਾਇਆ ਹੁਆ ਸੁਹਾ ਵੱਲੈਲਿ ਇਦਾ ਸਜਾ ਮਾ ਵਦਾਕ ਮਾ ਵਦਾਕ ਰੱਬੁਕਾ ਵਮਾ ਕਲਾ ਵਲਲ ਆਖਿਰਤੁ ਖੈਰੁਲ ਲਕ ਮਿਨਲ ਊਲਾ ਵਲਸੌਫਾ ਯੂਤੀਕਾ ਰੱਬੁਕਾ ਫਤਰਦਾ। ਅੱਲਾ ਪਾਕ ਨੇ ਫਰਮਾਇਆ ਸੋਹਣਿਆ ਪਿਆਰਿਆ ਮਹਿਬੂਬਾ, ਮੈਨੂੰ ਉਹਨਾਂ ਲੰਮਿਆਂ ਦੀ ਕਸਮ ਹੈ ਜਦੋਂ ਅੱਲਾ ਵਾਲੇ ਉੱਠ ਗਏ ਦੋ ਰਕਤ ਨਮਾਜ਼ ਅਦਾ ਕਰਦੇ ਨੇ ਔਰ ਸੋਹਣਿਆ ਜਦੋਂ ਰਾਤ ਦਾ ਮੁਕੰਮਲ ਤੌਰ 'ਤੇ ਅੰਧੇਰਾ ਛਾ ਜਾਂਦਾ, ਮੈਨੂੰ ਕਸਮ ਹੈ ਮਾ ਵਦਾਕ ਰੱਬੂ ਗਵਾ ਮਾ ਖਲਾ। ਪਿਆਰਿਆ ਨਾ ਤੁਹਾਡੇ ਰੱਬ ਨੇ ਤੁਹਾਨੂੰ ਛੋੜਿਆ, ਨਾ ਤੁਹਾਡੇ ਉੱਪਰ ਨਾਰਾਜ਼ ਹੋਇਆ ਮੈਂ, ਔਰ ਯਾਦ ਰੱਖਣਾ ਵਾਲਾ ਸਉਫ ਯੋਤੀ ਗ ਰੱਬੂ ਗਵਾ ਦਰਦਾ।
ਐ ਮੇਰੇ ਮਹਬੂਬਾ ਅਨ ਗਰੀਬ ਅੱਲਾ ਤੁਹਾਨੂੰ ਰਾਜ਼ੀ ਕਰ ਦੇਣਗੇ ਕੀ ਮਤਲਬ ਆ ਦਿਨ ਕਿਆਮਤ ਦਾ ਹੋਏਗਾ ਉਮਤ ਗੁਨਾਹਗਾਰ ਹੋਏਗੀ ਔਰ ਸੋਹਣਿਆ ਤੁਸੀਂ ਆਪਣੀ ਉਮਤ ਦੀਆਂ ਸਿਫਾਰਿਸ਼ਾਂ ਕਰਦੇ ਨਜ਼ਰ ਆਓਗੇ ਆ ਪਿਆਰੇ ਹਬੀਬਾ ਅੱਲਾ ਨੇ ਤੁਹਾਨੂੰ ਸਾਫੇ ਮਾਸ਼ਰ ਬਣਾਇਆ ਵੇ ਅੱਲਾ ਨੇ ਤੁਹਾਨੂੰ ਸਾਕੀਏ ਗੌਸਰ ਬਣਾਇਆ ਵੇ ਅੱਲਾ ਨੇ ਦੁਨੀਆਂ ਤੇ ਆਖਰਤ ਦੀਆਂ ਸਰਦਾਰੀਆਂ ਸੋਹਣੀਆਂ ਤੁਹਾਨੂੰ ਅਦਾ ਕੀਤੀਆਂ ਨੇ ਹੁਣ ਆਈਏ ਤਰ੍ਹਾਂ ਗੌਰ ਕਰਦੇ ਜਾਣਾ ਆ ਲੋਕੋ ਕਿਆਮਤ ਦੇ ਦਿਨ ਨਬੀ ਪਾਕ ਨੇ ਸ਼ਫਾਤ ਕਰਨੀ ਹੈ ਪਰ ਅੰਦਾਜ਼ ਕੈਸਾ ਨਿਰਾਲਾ ਹੋਏਗਾ ਮੇਰੇ ਨਬੀ ਦੀ ਸ਼ਾਨ ਹੈ ਔਰ ਮੇਰੇ ਨਬੀ ਦੀ ਅਸਮਤ ਹੈ ਔਰ ਮੇਰੇ ਨਬੀ ਦਾ ਮੁਕਾਮ ਹੈ ਔਰ ਮੇਰੇ ਪਿਆਰੇ ਹਬੀਬ ਦੇ ਦਰਜਾਤ ਦੀਆਂ ਬੁਲੰਦੀਆਂ ਨੇ ਆਪਨੇ ਫਰਮਾਇਆ ਲੋਕ ਤਕਲੀਫਾਂ ਦੇ ਮਾਰੇ ਮਾਰੇ ਖੌਫ ਦੀ ਹਾਲਤ ਦੇ ਅੰਦਰ ਪਸੀਨਿਆਂ ਦੇ ਅੰਦਰ ਡੂਬੇ ਹੋਏ ਨੇ ਔਰ ਚੱਲਦਿਆਂ ਚੱਲਦਿਆਂ ਜਨਾਬੇ ਆਦਮ ਦੀ ਤਰਫ ਚੱਲ ਨਿਕਲਣਗੇ ਔਰ ਜਾ ਕੇ ਕਹਿਣਗੇ ਹਜ਼ਰਤ ਤੁਸੀਂ ਅਬੁਲ ਬਸ਼ਰ ਹੋ ਸਭ ਤੋਂ ਬੜੇ ਹੋ ਅੱਜ ਅੱਲਾ ਦੇ ਹਜ਼ੂਰ ਸਾਡੀਆਂ ਸਿਫਾਰਿਸ਼ਾਂ ਕਰਦੇ ਹੋ ਨਾ ਆਦਮ ਵੀ ਜਵਾਬ ਦੇ ਦੇਣਗੇ ਕਹਿਣਗੇ ਰੱਬੇ ਨਫਸੀ ਔਰ ਚੱਲਦਿਆਂ ਚੱਲਦਿਆਂ ਜਨਾਬੇ ਨੂਹ ਦੀ ਤਰਫ ਜਾਣਗੇ ਹਜ਼ਰਤ ਤੁਸਾਂ 950 ਸਾਲ ਅੱਲਾ ਦੀ ਤੌਹੀਦ ਦਾ ਐਲਾਨ ਕੀਤਾ ਦਿਨੇ ਰਾਤੀ ਦਾਵਤ ਪੇਸ਼ ਕੀਤੀ ਹੈ ਅੱਜ ਅੱਲਾ ਦੇ ਹਜ਼ੂਰ ਸਾਡੀਆਂ ਸਿਫਾਰਿਸ਼ਾਂ ਕਰਦੇ ਹੋ ਹਜ਼ਰਤ ਨੂਹ ਵੀ ਜਵਾਬ ਦੇ ਦੇਣਗੇ ਹਜ਼ਰਤ ਨੂਹ ਵੀ ਆਏ ਹਜ਼ਰਤ ਇਬਰਾਹੀਮ ਦੀ ਤਰਫ ਜਾਣਗੇ ਔਰ ਲੋਕੋ ਕਹਿਣਗੇ ਉਹ ਵੀ ਰੱਬੇ ਨਫਸੀ ਹਜ਼ਰਤ ਮੂਸਾ ਕਲੀਮ ਕੋਲ ਜਾਣਗੇ ਆਏ ਉਹ ਵੀ ਜਵਾਬ ਦੇ ਰਹੇ ਨੇ ਹਜ਼ਰਤ ਈਸਾ ਰੂਹੁੱਲਾ ਕੋਲ ਜਾਣਗੇ ਔਰ ਜਦੋਂ ਈਸਾ ਰੂਹੁੱਲਾ ਵੀ ਜਨਾਬੇ ਅਲੀ ਹਾਮੀ ਨਹੀਂ ਭਰਨਗੇ ਫਿਰ ਮਾਮਲਾ ਕੀ ਹੋਏਗਾ ਇਹ ਲੋਕ ਸਾਰੇ ਮਹਬੂਬ ਨਬੀ ਕਰੀਮ ਦੀ ਤਰਫ ਜਾਣਗੇ ਔਰ ਇੱਕੋ ਹੀ ਮੈਦਾਨ ਹੈ ਮਾਸ਼ਰ ਦੇ ਅੰਦਰ ਸ਼ਖਸੀਅਤ ਹੋਏਗੀ ਔਰ ਜਿਹੜੀ ਉਸ ਦਿਨ ਵੀ ਆਪਣੀ ਜ਼ੁਬਾਨ ਤੋਂ ਕਹਿ ਰਹੀ ਹੋਏਗੀ ਰੱਬੇ ਉਮਤੀ ਰੱਬੇ ਉਮਤੀ ਸਾਰੇ ਕਹਿਣਗੇ ਰੱਬੇ ਨਫਸੀ ਪਰ ਮੇਰੇ ਮਹਬੂਬ ਨਬੀ ਕਰੀਮ ਕਹਿਣਗੇ ਰੱਬੇ ਉਮਤੀ ਯਾ ਅੱਲਾ ਮੇਰੀ ਉਮਤ ਦੇ ਮਾਮਲੇ ਦੇ ਅੰਦਰ ਅੱਲਾ ਜੀ ਤੁਸੀਂ ਰਾਜ਼ੀ ਕਰਦੇ ਹੋ ਨਾ ਅੱਲਾ ਮੇਰੀ ਉਮਤ ਦੀ ਖੈਰ ਹੋਵੇ ਅੱਲਾ ਮੇਰੀ ਉਮਤ ਤੋਂ ਸਖਤੀਆਂ ਨੂੰ ਟਾਲਦੇ ਹੋ ਨਾ ਔਰ ਤਾਂ ਹੀ ਦੇ ਮੌਲਨਾ ਸ਼ਮਸ਼ਾਮ ਅਲੀ ਰਹਿਮਾ ਨੇ ਆਖਿਆ ਵੇ ਔਰ ਕਹਿੰਦੇ ਨੇ ਰੱਬੇ ਨਫਸੀ ਆਵਾਜ਼ਾਂ ਇੱਕ ਪਾਸੇ ਰੱਬੇ ਉਮਤੀ ਤਕਾਦਾਂ ਇੱਕ ਪਾਸੇ ਰੱਬੇ ਨਫਸੀ ਆਵਾਜ਼ਾਂ ਮੇਰੇ ਨਬੀ ਦੀ ਸ਼ਾਨ ਕਿਆ ਹੈ ਔਰ ਮੇਰੇ ਪਿਆਰੇ ਹਬੀਬ ਦਾ ਮੁਕਾਮ ਕਿਆ ਹੈ ਰੱਬੇ ਨਫਸੀ ਆਵਾਜ਼ਾਂ ਇੱਕ ਪਾਸੇ ਰੱਬੇ ਉਮਤੀ ਤਕਾਦਾਂ ਇੱਕ ਪਾਸੇ ਮਖਲੂਕ ਖੁਦਾ ਦੀ ਇੱਕ ਪਾਸੇ ਮਹਬੂਬ ਰੁਬਾਨਾ ਇੱਕ ਪਾਸੇ ਸਾਰੇ ਜਗ ਦੀ ਧਰਤੀ ਇੱਕ ਪਾਸੇ ਮੇਰਾ ਅਰਬ ਸੁਹਾਨਾ ਇੱਕ ਪਾਸੇ ਉਹ ਮੱਕਾ ਜਿਸ ਮੱਕੇ ਦੇ ਅੰਦਰ ਨਬੀ ਪਾਕ ਪੈਦਾ ਹੋਏ ਨੇ ਆਪ ਦਾ ਬਚਪਨਾ ਗੁਜ਼ਰਿਆ ਲੜਕਪਨ ਗੁਜ਼ਰਿਆ ਔਰ ਜਵਾਨੀ ਦੇ ਕੀਮਤੀ ਲਮਹਾਤ ਗੁਜ਼ਰੇ ਨੇ ਔਰ ਜਿਸ ਮੱਗੇ ਦੀਆਂ ਗਲੀਆਂ ਦੇ ਅੰਦਰ ਮਹਬੂਬ ਨਬੀ ਦੀਆਂ ਤਲੀਆਂ ਲੱਗੀਆਂ ਨੇ ਅੱਲਾ ਉਹ ਮਦੀਨਾ ਜੋ ਨਬੀ ਪਾਕ ਦੀ ਹਿਜਰਤ ਗਾ ਬਣਿਆ ਵੇ ਉਹ ਮਦੀਨਾ ਜੋ ਮੇਰੇ ਸੋਹਣੇ ਮਹਬੂਬ ਨਬੀ ਦਾ ਦਫਨਾਨਾ ਬਣਿਆ ਵੇ ਐਲੇ ਹਦੀਸ ਸ਼ਾਇਰ ਕੀ ਕਹਿ ਰਿਹਾ ਹੈ ਸਾਰੇ ਜਗ ਦੀ ਧਰਤੀ ਇੱਕ ਪਾਸੇ ਮੇਰਾ ਅਰਬ ਸੁਹਾਨਾ ਇੱਕ ਪਾਸੇ ਸੁਹਾਦੀ ਚਮਕਾ ਅੱਲਾ ਜ਼ਰਾ ਗੌਰ ਤੋਂ ਕੀਜੀਏ ਇਹ ਮੇਰੇ ਨਬੀ ਦੀ ਸ਼ਾਨ ਹੈ ਮੇਰੇ ਨਬੀ ਦਾ ਮੁਕਾਮ ਹੈ ਵਸੁਹਾ ਦੀਆਂ ਚਮਗਾਂ ਇੱਕ ਪਾਸੇ ਚਿਹਰੇ ਦੀਆਂ ਧਮਗਾਂ ਇੱਕ ਪਾਸੇ ਵੱਲ ਸਿਆਹੀ ਇੱਕ ਪਾਸੇ ਜ਼ੁਲਫਾਂ ਦਾ ਸਜਾਨਾ ਇੱਕ ਪਾਸੇ ਉਹਨੂੰ ਸ਼ਾਇਆ ਸੀਨ ਦੀ ਪੱਗ ਦਾਵੇ ਉਹਦੇ ਮੁਰਸ਼ਦੀ ਸਾਰੇ ਜਗ ਦਾਵੇ ਇੱਕ ਕਸ਼ਤੀ ਦਾ ਸਾਮਿਨ ਨਬੀ ਨੂਹ ਅਲੈਹਿਸ ਸਲਾਮ ਇੱਕ ਕਸ਼ਤੀ ਦਾ ਸਾਮਿਨ ਇੱਕ ਪਾਸੇ ਪਰ ਪੂਰੇ ਜਗ ਦਾ ਮੁਹਾਨਾ ਇੱਕ
باسے آرودیاں جگی تم پیانی سن کے کلمہ پڑھ لیا گئیانی. اللہ کوئی عرب تو آ رہا ہے, کوئی روم تو آ رہا ہے, کوئی حبشے تو آ رہا ہے, کوئی فارس تو آ رہا ہے, کوئی کسی مقام تو آ رہا ہے. آیودھیاں جگی تم پیانی سن کے کلمہ پڑھ لیا گئیانی. کوئی امتاں دے حق بدعا کردن پر ایتھے سینے نال لگانا ایک پاسے رب نفسی آواز ایک پاسے رب امتی تقاضا ایک پاسے. اللہ قیامت دے دن ایک کوئی شخصیت ہے جو رب امتی کہہ کے اپنی گناہگار امت دی سفارش کرنا چاہ رہی ہے, دعا کیجئے اللہ پاک سانو محبوب نبی کریم دی شفاعت نصیب فرمائے. آمین کہہ دیو او دل نہیں جے کردا. اللہ پاک پیارے حبیب دی شفاعت کبرا دا حقدار بنائے. میں بات ختم کراں, نبی رحمت صلی اللہ علیہ وسلم نے فرمایا ہے قیامت دا دن ہوئے گا نا, لوگ سختیاں دے اندر اللہ پاک مینوں شفاعت دا اختیار عطا فرمایا ہے. آپ نے فرمایا میں رب دے عرش دے پائے دے نال سجدے اندر گر جاواں گا. اللہ اکبر. اس سجدے دی جو کیفیت ہے نا, یہ اللہ پاک نو منانے واسطے بڑی اعلیٰ ترین کیفیت ہے. سجدیاں دے اندر پہ کے رب نو منایا کرو, اللہ دے حضور التجاواں کریا کرو. نبی پاک نے فرمایا میں سجدے اندر تے روئی جا رہے ہیں رب کو بنگی جا رہے ہیں. اللہ اور صحیح حدیث ہے, نبی پاک نے فرمایا جڑے کلمے میں سجدے اندر پہ کے رب نو کہنے نا مینوں انہاں دا اج علم نہیں, مینوں انہاں دا اج علم. یہ نبی پاک نے فرمایا جے علم ماں کان یکون, فلاں بھی جانتا ہے فلاں بھی جانتا ہے. اوے عالم الغیب کون ہے؟ ایک اللہ دی ذات ہے نا. آپ نے فرمایا مینوں وہ دا اج علم نہیں جو کلمے رب نے سکھانے نے. اور جنہ کلمے آدھے ذریعے میں نبی رب دی تعریف کرنی ہے اللہ تے اللہ کو سفارش کروا کے اپنی امت نو معافی لے کے دینی ہے. نبی پاک سجدے پئے نے, روئی جا رہے نے, رب کو منگی جا رہے نے. آواز کی آتی ہے ارفع رأسک سل تعطا واشفع تشفع. اے محبوب نبی کریم اپنا سر اٹھائیے, اپنا سر سجدے وچوں اٹھائیے تے سونیا تسی منگ دے جاؤ تے میں عطا کردا جاواں گا. اللہ اکبر. پیاریا تسی منگ دے جاؤ تے میں تانوں عطا کردا جاواں گا. نبی پاک کی منگن گے؟ اللہم امتی, یا اللہ میری امت نو معاف کر دے, اللہ میری امت واسطے بہتریاں فرما دے. اللہ پاک پیارے حبیب دی سفارش نو قبول فرمان گے اور پھر نبی پاک اپنی قیادت دے اندر امت نو نال لے کے جان گے. سبحان اللہ سبحان اللہ. دل کردا جے پیارے حبیب دی قیادت دے اندر جانے نو؟ بولو تو صحیح. اسی جانا ہی جانا انشاءاللہ. آکھو انشاءاللہ. نبی پاک قیادت دے اندر لے کے جان گے, جا کے جنت دے دروازے دے دستک دین گے. اندروں دربان پوچھے گا من آتا, او دروازہ کھٹکھٹان والے تو کون ہے؟ اج دروازہ ایویں کھلنا اللہ, اج اکو ہستی دے آنے دا انتظار ہے. جس طرح دنیا تے روٹ لگدے نے نا, اج وڈیا شہراں دے اندر اج گورنر آ رہے ہے, اج وزیر مملکت آ رہے ہے, اج وزیر خزانہ آ رہے ہے, اج جناب وزیر داخلہ آ رہے ہے, اج وزیر اعلیٰ آ رہے ہے, اج وزیر اعظم آ رہے ہے, اج صدر مملکت آ رہے ہے, اور لکھاں وزیر اعظم ہول میں سونے محمد دی جوتی تو قربان کر دیا. میرے نبی دی شان تے میرے نبی دی عظمت اور میرے نبی دا مقام اس قدر زیادہ ہے. آپ نے فرمایا ہے جس وقت میں جنت دے دروازے تے دستک دیاں گا, اندروں دربان پوچھے گا من آنتا,
दरवाजा खटखटाने वाले तू कौन है? आज दरवाजा एवी नहीं खुलना, इको हस्ती दा आउन दा इंतजार है, वो हस्ती है जनाब मुहम्मद सल्लल्लाहु अलैहि वालिही वसल्लम। और नबी रहमत जनाबे अली जवाब देंगे, अपना तारफ करवाएंगे। और नबी पाक दा ए जड़ा तारफ किसे सहबे दिल ने मोतियां दियां लड़ियां अंदर परोया वे। और इमाम कायनात जदों दस्तक देंगे अंदरों पूछिया जाएगा मन अंत दरवाजा खटखटान वालिया तू कौन आया वे। और इमाम कायनात सल्लल्लाहु अलैहि वसल्लम जवाब की देंगे, आप जवाब देंगे मैं मुहम्मद मुहम्मद सल्लल्लाहु रद्रुदे पाक जी गूंज पाजे गूंज पाजे गूंज पाजे मैं मुहम्मद मुहम्मद आमीना दा जाया मैं मुहम्मद मुहम्मद आमीना दा जाया दरवाजा जन्नत जल्दी खोलो मैं उम्मत नाल ले आया। मेरे ते तेरे महबूब नबी करीम अपनी गुनागार उम्मत नू नाल लेके जन्नत दी तरफ जा रहे होंगे और जन्नत दे राही बन जाएंगे। दुआ कीजिए अल्लाह पाक सानू नबी पाक दी शफाअत कुबरा नसीब फरमाए। और इमाम कायनात सल्लल्लाहु अलैहि वसल्लम दी इक्तदा दे अंदर आप दी कयादत दे अंदर जन्नत दा दाखला नसीब फरमाए। नबी पाक दे नाल सच्चा प्यार सच्ची मुहब्बत और सच्ची अकीदत नसीब फरमाए। अल्लाह पाक इस मस्जिद नू इस मरकज नू हमेशा आबाद रखे कायम रखे। अल्लाह पाक जिन्हें दोस्तों ने भाइयों ने अदीदा ने हजरत खतीब साहब दीगर इस मस्जिद के खुदाम मुआमरीन इंतजामिया के अहबाब अल्लाह सब की मेहनत अपनी बारगाह के अंदर मकबूल और मंजूर फरमाए। जिन्होंने बड़ी लगन के नाल बड़ी मेहनत के नाल इस तबलीगी इस्लाही रूहानी तरबीशती प्रोग्राम का इनेकाद किया इंतजाम किया अल्लाह पाक खैर बरकत नसीब फरमाए। सुबहान रब्बिक रब्बिल इज्जति अम्मा यसिफून वसलामुन अलल मुरसलीन वल्हम्दुलिल्लाहि रब्बिल आलमीन। बे औलादा वास्ते दुआ की दरख्वास्त की जा रही है, बीमारा वास्ते अल्लाह पाक सब ते अपनी रहमत फरमाए। अल्हम्दुलिल्लाह रब्बिल आलमीन वस्सलातु वस्सलामु अला अशरफिल अंबिया वल मुरसलीन या रब्बी लकल हम्दु कमा यंबगी लिजलाली वज्हिक वअज़ीम सुल्तानिक। अल्हम्दुलिल्लाह हमदन कसीरन तय्यबन मुबारकन फीही। اللهم صل على محمد وبارك وسلم وصل عليه। ربنا آتنا في الدنيا حسنة وفي الآخرة حسنة وقنا عذاب النار। اللهم ارحم على أهوالنا ولا تنصر إلى سوء أعمالنا يا رحيم يا كريم يا رحيم يا كريم। اللهم اشف مرضانا ومرضى المسلمين। يا الله جتنے بیمار نے اپنی رحمت دے نال مکمل صحت عطا فرما अल्लाह तमाम बीमारां नूं शिफाए कामिला आजिला अता फरमा। अल्लाह हर किस्म दियां रूहानी जिस्मानी बीमारियां दूर फरमा। ऐ मेरे मालिक जो मकरूद ने अपनी रहमत दे नाल उन्हां सब दे कर्जे दूर फरमा। या अल्लाह जो बे औलाद ने उन्हां नूं नेक नरीना सहले औलाद अता नसीब फरमा। ऐ मेरे मालिक जो परेशान हाल ने या अल्लाह जुमला परेशानियाँ दूर फरमा। अल्लाह दुनिया और आखरत दियाँ भलाइयाँ नसीब फरमा। ऐ मेरे मालिक साढ़े मुल्क पाकिस्तान नू हकीकी खुशहाली दे नाल हमकिनार फरमा। अल्लाह इस वतन नू अमनो अमान दा गहवारा बना सलामती दा गहवारा बना। या अल्लाह जो मुआहिदीन मुआहिदात फौत हो चुके ने उन्हां दियां कब्रां रोशन फरमा दीजिए। अल्लाह जिन्हां दे मापे दुनिया तो टुर गए ने करवड़ करवड़ जन्नतुल फिरदौस अंदर आला मुकाम नसीब फरमाना। या अल्लाह मेरे वालदैन भी दुनिया तो रुख्सत हो चुके, अल्लाह जन्नतुल फिरदौस अंदर उन्होंने दर्जात बुलंद फरमाना। अल्लाहुम्मा अग़फिर लि जमीअ मौतल मुस्लिमीन अल्लज़ीन शहिदू लक बिल वहदानिया वलि नबीक बिर रिसालति वमातु अला ज़ालिक। अल्लाह बीमारियां ने गलबा कर लिया है, अल्लाह इस कदर कसरत दे नाल बीमारियां इस कदर बढ़ चुकियां ने, हस्पताल भरे हुए ने। अल्लाह
अपनी रहमत दे नाल अपने बंदियां नूं मुकम्मल शिफा अता फरमा। साढ़े एक दोस्त भाई रब नवाज जो कि गुरदियां दे आरदे दे अंदर ने, दर्दे दिल नाल दुआ करो अल्लाह पाक उन्हां नूं मुकम्मल सेहत अता फरमा। या अल्लाह दीगर जो परेशान हाल ने, एक अल्लाह दा बंदा जो मकरूद है, परेशान है घरेलू मसाइल दे अंदर, दीगर मसाइल दे अंदर, या अल्लाह अपने बंदे दी इमदाद फरमा। अल्लाह तमाम तर परेशानियां दूर फरमा, तमाम तर जायज हाजात पूरियां फरमा। अल्लाह तमाम तर मुश्किलात नूं आसानियां दे अंदर तब्दील फरमा। या अल्लाह किसे दा मोहताज ना करना। अल्लाह खात्मा बिल ईमान नसीब कर देना। अल्लाह अकीदा तौहीद ते मौत नसीब फरमा देना। रब्बना तकब्बल मिन्ना इन्नक अंतस समीउल अलीम व तुब अलैना इन्नक। ओ आसमान तो डिग के नहीं मरदा, बूटा रिज़्क़ दा अजे जिंदा हरिया होवे।